ਬੈਠੇ ਫੋਨ ਵੇਖੀ ਜਾਣ ਰਿਹਾ ਵਾ ਟਾਈਮ ਵੇ ਕਿੰਨਾ ਹੋ ਗਿਆ ਵਾ ਜਾ ਕੇ ਕੇਕ ਲੈ ਆ ਵਾ ਉਹ ਕੋਈ ਨਹੀਂ ਲੈ ਆਉਣੇ ਇੱਥੇ ਲੈ ਵੇ ਖਰਾਬ ਕਰਨਾ ਚੇ ਫ੍ਰਿਜ ਚ ਲਾ ਲਾਂਗੇ ਕਦੇ ਨਹੀਂ ਖਰਾਬ ਹੁੰਦਾ ਪਰੌਣੇ ਆ ਗਏ ਤੇ ਫੇਰ ਤੇਰੇ ਕੋ ਜਾਣ ਨਹੀਂ ਜਾਣਾ ਫੇਰ ਤੂੰ ਬਹਾਨੇ ਜੇ ਮਾਰਦੇ ਰਹਿਣਾ ਵਾ ਉਹ ਨਹੀਂ ਬਹਾਨੇ ਮਾਰਦਾ ਲਿਆਉਣਾ ਹੀ ਚਲੋ ਇਦਾਂ ਕਰੋ ਜਾਣਾ ਮੈਨੂੰ ਨਾ ਪੈਸੇ ਦੋ ਨਾ ਕੋ 4-5000 ਰੁਪਏ ਦੇ ਦੋ ਵੀ ਇੰਨੇ ਤੂੰ ਪੈਸੇ ਕੀ ਕਰਨੇ ਆ ਜਿੱਥੋਂ ਕੇਕ ਲਿਆਉਣਾ ਨਾ ਉੱਥੇ ਤਾਂ 1000 ਹੀ ਦੇਣਾ ਵਾ ਉਹ ਤਾਂ ਮੈਨੂੰ ਪਤਾ 1000 ਦੇਣਾ ਵਾ ਪਰੌਣੇ ਆਉਣੇ ਕੋ ਚਾਹ ਪਾਣੀ ਨਹੀਂ ਚ ਪਿਉਣਾ ਉਹਨਾਂ ਨੂੰ ਕੱਲਾ ਪਾਣੀ ਪਿਆ ਹੱਡ ਨਾਲੇ ਦੋ ਦੇ ਦਾਂ ਫਿਰ ਉਹ ਮੇਰੇ ਲਵਾਂ ਨੂੰ ਦੋ ਨਾ 2000 ਰੁਪਇਆ ਮੈਨੂੰ ਮੈਂ ਕੇਕ ਲਿਆ ਦੇਣਾ ਪਰ ਮੈਨੂੰ ਨਾ ਮੁੜ ਕੇ ਕੋਈ ਗੱਲ ਕਰੇ ਤੂੰ ਆ ਨਹੀਂ ਲਿਆਂਦਾ ਰਿਸ਼ਤੇਦਾਰ ਤੇ ਤੁਹਾਡੇ ਉਹਨੇ ਹੱਡਾ ਕਿੰਨੇ ਆਉਣੇ ਚੱਲ ਮੈਂ ਦੇ ਦੇਣੀ ਆ ਤੇ ਆਣ ਕੇ ਹਿਸਾਬ ਵੀ ਦਿਆ ਕਰ ਕਿੰਨੇ ਖਰਚ ਕੇ ਆਏ ਤੇ ਕਿੰਨੇ ਨਹੀਂ ਤੂੰ ਹਿਸਾਬ ਨਹੀਂ ਦਿੰਦਾ ਆਣ ਕੇ ਉਹ ਲੱਲਿਓ ਹਿਸਾਬ ਤੁਸੀਂ ਬੜਾ ਮੈਨੂੰ ਇੱਥੇ 1 ਲੱਖ ਰੁਪਇਆ ਫੜਾ ਦੇਣਾ 4000 ਰੁਪਇਆ ਇਹਦਾ ਨਾ ਝੁੰਗੇ ਜੋ ਤੇ ਕਿੱਡਾ ਡੇ ਨੇ ਗੁੰਮ ਨੂੰ ਤੈਨੂੰ 1 ਲੱਖ ਵੀ ਦਿੰਦੇ ਰਹੇ ਆ ਤੂੰ ਕਿਹੜਾ ਮੁੱਲ ਪਾਉਂਦਾ ਜਿਹੜੇ ਮੰਮੀ ਕੋ ਖੜੇ ਸੀ ਪਰਸੋਂ ਉਹ ਵੀ ਆਣ ਕੇ ਦੱਸੇਗਾ ਕਿੰਨੇ ਖਰਚ ਕੇ ਆਏ ਤੇ ਕਿੰਨੇ ਨਹੀਂ ਉਹ ਮੈਂ ਮੰਮੀ ਕੋਲੋਂ ਖੜੇ ਤੁਹਾਡੇ ਕੋ ਨਹੀਂ ਖੜੇ ਕਿੱਡਾ ਮੈਨੂੰ ਕੋਈ ਸਵਾਲ ਜਵਾਬ ਡੇ ਨਾ ਕਰਨਾ ਭਾਵੇਂ ਮੰਮੀ ਕੋ ਖੜੇ ਆ ਹਿਸਾਬ ਤੇ ਦਿਆ ਕਰੋ ਆਣ ਕੇ ਉਹ ਤੁਸੀਂ ਦਿੰਦੇ ਹੋ ਹਿਸਾਬ ਕਿੱਥੇ ਲਾਉਂਦੇ ਹੋ ਕਿੱਥੇ ਨਹੀਂ ਅਸੀਂ ਕਦੀ ਮੰਗਿਆ ਵਾ ਪਰ ਮੈਂ ਤੁਹਾਡੇ ਵਾਂਗੂ ਵਾਧੂ ਪੈਸਾ ਨਹੀਂ ਨਾ ਖਰਚ ਕੇ ਆਉਂਦੀ ਮੈਂ ਕਿੱਥੇ ਵਾਧੂ ਖਰਚਦਾ ਵਾਂ ਜੇ ਮੈਂ ਖਰਚਦੀ ਹਾਂ ਤਾਂ ਮੰਮੀ ਜਾਣ ਕੇ ਮੈਂ ਦੱਸਦੀ ਹਾਂ ਤੁਹਾਡੇ ਵਾਂਗੂ ਵੀ ਮੈਂ ਦੱਸਦੀ ਨਹੀਂ ਹੈਗੀ ਲੜੀ ਨਾ ਜਾਓ ਜਾ ਕੇ ਤੇ ਉਹ ਪੈਸੇ ਦਿਓ ਮੁੰਡੇ ਦਾ ਜਨਮ ਦਿਨ ਕਿਤੇ ਅੱਜ ਹੀ ਖੁਸ਼ ਹੋ ਜਾ ਤੂੰ ਹੀ ਨਹੀਂ ਕਦੇ ਖੁਸ਼ ਹੋਣਾ ਚੱਲ ਆ ਜਾ ਫਿਰ ਆ ਜਾ ਫਿਰ ਗਰਲੀਨ ਕਿੱਥੇ ਹੀ ਹੋਏ ਨਹੀਂ ਤਿਆਰ ਕਿੰਨਾ ਟਾਈਮ ਲਾਤਾ ਤੁਸੀਂ ਆ ਵੇਖੋ ਮੈਂ ਹੋ ਗਈ ਜੇ ਤਿਆਰ ਬਸ ਗਰਲੀਨਾ ਇੰਨਾ ਟਾਈਮ ਤੂੰ ਇਹ ਹੋਏ ਨਹੀਂ ਤਿਆਰ ਬਸ ਹੋ ਗਈ ਹੈ ਮੈਂ ਤਿਆਰ ਮੈਂ ਵੇਖ ਲਓ ਤੁਹਾਡੇ ਮੋਟਰ ਲੱਗ ਕੇ ਤੇ ਪਹਿਲਾਂ ਤਿਆਰ ਹੋ ਜਾਣਾ ਤੇ ਤੁਸੀਂ ਇਹ ਤਾਂ ਢਿੱਲ ਪਾਣੀ ਰਹਿੰਦਾ ਹੈਗਾ ਤੈਨੂੰ ਮੈਂ ਰਾਤੀ ਦੱਸਿਆ ਵੀ ਸਹੀ ਵੀ ਟਾਈਮ ਨਾਲ ਸਵੇਰੇ ਉੱਠ ਕੇ ਕੰਮ ਕਾਜ ਨਿਬੇੜ ਕੇ ਤੇ ਟਾਈਮ ਨਾਲ ਉੱਥੇ ਪਹੁੰਚਾਂਗੇ ਫਿਰ ਆਪਾਂ ਲੇਟ ਹੋ ਗਏ ਤੇ ਤੁਹਾਨੂੰ ਤਾਂ ਨਾ ਸੁਭਾਅ ਦਾ ਪਤਾ ਹੀ ਹੈ ਉਹਨਾਂ ਦੇ ਬਹਾਨਾ ਲੱਭਣਾ ਫਿਰ ਵੀ ਇਹਨਾਂ ਦਾ ਵੇਖ ਲਓ 12 ਵਜੇ ਤੇ ਮੂੰਹ ਖਾਉਣ ਆ ਗਏ ਹਨ ਹੈ ਤੇ ਸਹੀ ਹੈ ਮੈਂ ਵੀ ਇਦਾਂ ਹੀ ਕਹਿਣੀ ਵੀ ਟਾਈਮ ਸਿਰ ਜਾਣੇ ਆ ਕਰਦਿਆਂ ਕਰਦਿਆਂ ਕੰਮ ਤੇ ਲੇਟ ਹੋ ਗਈ ਮੈਂ ਸਮਝੀਦਾ ਹੋਈਗਾ ਕਿ ਵੇਲੇ ਘੜੇ ਨੂੰ ਅਗਲੇ ਨੂੰ ਮੌਕਾ ਨਹੀਂ ਦੇਈਦਾ ਹੋਰ ਨਾ ਕੋਈ ਹੋਇਆ ਤਾਂ ਉਹਨਾਂ ਐਵੇਂ ਕੁੜੀ ਨੂੰ ਗੱਲਾਂ ਕਰੀ ਜਾਣੀਆਂ ਨੇ ਤੁਸੀਂ ਐਵੇਂ ਨਾ ਕਾਲੇ ਨਾ ਪਾਓ ਮੈਂ ਨਾਮ ਨੂੰ ਫੋਨ ਲਾਇਆ ਹੈ ਕਹਿਣੀ ਅਜੇ ਕੋਈ ਵੀ ਨਹੀਂ ਆਇਆ ਮੰਨਿਆ ਕੋਈ ਨਹੀਂ ਹੈਗਾ ਪਰ ਆਪਾਂ ਇਹ ਥੋੜਾ ਵੀ ਜੇ ਕੋਈ ਆਇਆ ਨਹੀਂ ਜੇ ਆਪਾਂ ਜ਼ਰੂਰੀ ਲੇਟ ਹੀ ਜਾਣਾ ਵਾ ਸਾਡਾ ਫਰਜ਼ ਬਣਦਾ ਵੀ ਅਸੀਂ ਕੋਈ 10 ਮਿੰਟ ਕੋਈ ਅੱਧਾ ਘੰਟਾ ਪਹਿਲਾਂ ਜਾਈਏ ਕੋਈ ਗੱਲ ਨਹੀਂ ਟਾਈਮ ਨਾਲ ਚੱਲ ਜਾਣਾ ਨਾਲ ਨਵ ਕਹਿਣ ਦੀ ਨਾ ਕੇਕ 1-2 ਵਜੇ ਨਹੀਂ ਕੱਟਣਾ ਨਾ ਉਹ 1-2 ਇਹਨਾਂ ਤੇ ਕੱਟਣਾ ਵਾ ਤੇ ਅਸੀਂ ਅਜੇ ਘਰ ਹੀ ਬੈਠੇ ਹਾਂ ਤੋ ਟਾਈਮ ਕਿੰਨਾ ਹੋ ਗਿਆ ਵਾ ਤੇ ਰਾਜ ਵੀ ਟਾਈਮ ਜਾਂਦਾ ਅਕਸਰ ਲੱਗਣਾ ਹੀ ਆ ਤੇ ਨਾਲੇ ਸਮਾਨ ਸਾਰਾ ਨਾਲ ਲੈ ਲਿਓ ਕੋਈ ਗੱਲ ਨਹੀਂ ਮੈਂ ਲੈ ਲਿਆ ਮੈਂ ਪਰਸ 'ਚ ਪਾ ਲਿਆ ਵਾ ਨਾਲੇ ਪੈਸੇ ਢੇਲ ਨਾਲ ਲੈ ਲੈਣੇ ਅਸੀਂ ਕੋਈ ਪੈਸੇ ਤੈਨੂੰ ਪਤਾ ਹੀ 1000 ਰੁਪਇਆ ਵਧਿਆ ਵਾ ਕਿਉਂ ਚਾਹੀਦੇ ਆ ਨਹੀਂ ਚਾਹੀਦੇ ਤੇ ਨਹੀਂ ਆ ਮੈਂ ਉਦਾਂ ਕਹਿੰਦੀ ਕੋਈ ਜ਼ਰੂਰਤ ਹੀ ਪੈ ਜਾਂਦੀ ਆ ਮੈਂ ਜੇ ਮਤਲਬ ਚਾਹੀਦੇ ਤੇ ਆਪਾਂ ਕਿਸੇ ਨੂੰ ਮੈਂ ਪੁੱਛ ਲੈਣਾ ਲੈ ਲੈਣੇ ਕਿ ਕੋ ਫੜ ਲੈਣੇ ਆ ਨਹੀਂ ਨਹੀਂ ਕੁਛ ਨਹੀਂ ਕੀ ਆ ਜਿਹੜੀ ਚੀਜ਼ ਅਸੀਂ ਲੈਣੀ ਸੀ ਲੈ ਕੇ ਲਈ ਆ ਹੁਣ ਵੇਖੋ ਪਸੰਦ ਆਉਂਦੀ ਕਿ ਨਹੀਂ ਅਗਲਿਆਂ ਦੇ ਕੋਈ ਗੱਲ ਨਹੀਂ ਚਲੋ ਉਹ ਤੇ ਪਸੰਦ ਆ ਹੀ ਜਾਊਗੀ ਤੇ ਬਾਕੀ ਤੂੰ ਇਹ ਦਰਵਾਜ਼ੇ ਤੋਂ ਜਿਹੜਾ ਬੰਦ ਕਰ ਲਾ ਤੇ ਫਿਰ ਚੱਲੀਏ ਚਲੋ ਫਿਰ ਹੈਲੋ ਹਾਂਜੀ ਹੋਰ ਸੁਣਾਓ ਠੀਕ ਠਾਕ ਬਸ ਠੀਕ ਠਾਕ ਤੁਸੀਂ ਸੁਣਾਓ ਹਾਂਜੀ ਅਸੀਂ ਵੀ ਵਧੀਆ ਠੀਕ ਠਾਕ ਹੋਰ ਚੱਲਣੀਆਂ ਤਿਆਰੀਆਂ ਹਾਂਜੀ ਹਾਂਜੀ ਚੱਲਣ ਦੀਆਂ ਅਜੇ ਠੀਕ ਹੈ ਪਰੌਣੇ ਕਿੰਨੇ ਘਰੇ ਨੇ ਨਹੀਂ ਪਰੌਣੇ ਨਹੀਂ ਜੇ ਹਜੇ ਆਏ ਕਿੰਨੇ ਕਿੰਨੇ ਆਉਣਾ ਵਾ ਨਾਨਕਿਆਂ ਤੇ ਇੱਕ ਭੂਆ ਵਾ ਤੇ ਜਾਂ ਮਾਸੀ ਆ ਹੋਰ ਇੰਨੇ ਰਿਸ਼ਤੇਦਾਰ ਅਸੀਂ ਇਕੱਠੇ ਕੀਤੇ ਨਹੀਂ ਆ ਖਰਚਾ ਫਿਰ ਜ਼ਿਆਦਾ ਹੋ ਜਾਂਦਾ ਤੁਹਾਨੂੰ ਵੀ ਪਤਾ ਹੀ ਹੈ ਚਲੋ ਕੋਈ ਗੱਲ ਨਹੀਂ ਅਗਲੀ ਵਾਰ ਮਨਾ ਲਾਂਗੇ ਡੇਢ ਕੁ ਵਜੇ ਕੱਟਾਂਗੇ ਹੁਣ ਗਏ ਨੇ ਪਿੰਦਰ ਗਿਆ ਲੈਣ ਕੇਕ ਹਾਂਜੀ ਹਾਂਜੀ ਕੋਈ ਨੀ ਕਰਦਾਂਗੇ ਮੈਂ ਫੋਨ ਡੇਢ ਕੁ ਵਜੇ ਚਲੋ ਠੀਕ ਹੈ ਹਾਂਜੀ ਹਾਂਜੀ ਠੀਕ ਹੈ ਮੈਂ ਵੀ ਕੋਈ ਕੰਮ ਕਾਰ ਵੇਖ ਲਾਂ ਹਾਂਜੀ ਹਾਂਜੀ ਚੰਗਾ ਬੈਠੋ
जनाब कि खुशी लगन डी सोहनी गड्डी लगन डी कि नजर ना लग जाए फिर तेन पता ही भैन दीदी है जो इदा भैन भरा खुश हुंदा है ना ठीक ठाक चलो शुक्र गुरु रामदास दा हरेक भैन दे घरों एदा ही खुशी दी आवाज होनी चाहिए चलो ठीक है मैं प्रेस ला दूंगी फिर मैं अपने पोत तैयार करा फिर प्रौहने ने आ जाना तैयार नहीं होना जो प्रौहने आ गए ना उन्होंने आखना वा जिदे मुंडे का बाद तैयार ही नहीं होया फिर तू गंदा बच्चा लगेगा की होया दीदी इन्हें मैं कह रही हूँ तैयार हो जा सारे प्रौहने आए तो आखन डे नहीं होना चला मैं अपने पुत तैयार कर मैनू दे दो ये कपड़े मैं पा दी चलो दे दें कर दो चल अगर मिथे बह ना वाले एदा सेवा दे ता दे कपड़े है हुण तैयार कर दे नी होर ना है तू अपने भरा भजाई लगे गल्ला कर दे ते मुंडा उदा ही रह जाए कोई गल नहीं दीदी मैं कर दांगी तैयार तुसी फिकर ना करो नाले अज दा दिन ते खुश रहो जरूरी सारिआं नूं सुनाउणा वा वी साडे विच की गलबात होई आ ना मैं ते खुश हां होर ना मैं भी उधर काम कर दी हुण ते मुंडा उदा ही रह जाए मैं तां करके कहा वा कोई नहीं दीदी मैं कर देनी तैयार लिया गा हां चल कर दे आ ला कपड़े
ਭਾਬੀ ਜੀ ਤੁਸੀਂ ਐਵੇਂ ਇੰਨਾ ਖਰਚਾ ਕੀਤਾ, ਚੱਲ ਅਗਮ ਨੇ ਤੇ ਤੁਸੀਂ ਕੁਝ ਨਾ ਕੁਝ ਲੈ ਕੇ ਆਉਣਾ ਹੈ ਤੇ ਮੇਰੇ ਲਈ ਲਿਆਉਣ ਦੀ ਕੀ ਲੋੜ ਹੈ। ਕੋਈ ਗੱਲ ਨਹੀਂ ਬਹੂ, ਜਿੱਦਾਂ ਸਾਨੂੰ ਅਗਮ ਉਦਾਂ ਦੀ ਨਿਆਣੀ ਤੂੰ ਸਾਡੇ ਲਈ, ਭਾਵੇਂ ਤੂੰ ਵਿਆਹੀ ਗਈ ਹੈ ਪਰ ਫਿਰ ਵੀ ਭਾਬੀ ਜੀ ਤੁਸੀਂ ਨਾ ਕੁਝ ਜ਼ਿਆਦਾ ਹੀ ਖਰਚਾ ਕਰਤਾ ਵਾ, ਇਹਨਾਂ ਵਾਸਤੇ ਨਾ ਇੰਨਾ ਕਰਨ ਦੀ ਲੋੜ ਨਹੀਂ ਸੀ ਹੈਗੀ ਤੁਹਾਨੂੰ, ਕੋਈ ਉਦਾਂ ਹੀ ਛੋਟਾ ਮੋਟਾ ਗਿਫਟ ਲੈ ਆਉਣਾ ਸੀ। ਤੁਸੀਂ ਗਏ ਤੇ ਨਾ ਗਿਫਟ ਹੀ ਲੈਣੀ ਸੀ ਤੇ ਗਿਫਟ ਕੋਈ ਪਸੰਦ ਨਾ ਆਇਆ ਤੇ ਸਾਹਮਣੇ ਸੁਨਿਆਰੇ ਦੀ ਦੁਕਾਨ ਸੀ, ਵੀ ਤੇਰਾ ਉਧਰ ਨੂੰ ਵੜ ਗਿਆ, ਆਂਦਾ ਅਗਮ ਨੇ ਚੱਲ ਚੈਨ ਲੈ ਲੈਂਦੇ ਆ, ਤੇ ਉੱਥੇ ਨਾ ਛਾਪਾਂ ਵੇਖਣ ਡੇ ਸੀ ਤੇ ਮੈਨੂੰ ਬੜੀ ਵਧੀਆ ਲੱਗੀ ਤੇ ਫਿਰ ਤੇਰੇ ਲਈ ਲੈ ਲਈ, ਅਸੀਂ ਤਾਂ ਉੱਦਾਂ ਹੋਰ ਸੋਚਣ ਡੇ ਹਾਂ, ਥੋੜੇ ਥੋੜੇ ਪੈਸੇ ਜੋੜਨ ਡੇ ਹਾਂ ਤੇ ਤੇਰੀ ਚੀਜ਼ ਬਣਾ ਕੇ ਲਿਆਵਾਂਗੇ, ਨਾਲੇ ਨਾ ਇਹਨਾਂ ਦਾ ਮੂੰਹ ਬੰਦ ਕਰਨਾ ਸੀ। ਭਾਬੀ ਜੀ ਕਿਸੇ ਦੇ ਮਗਰ ਲੱਗ ਕੇ ਨਾ ਤੇ ਐਵੇਂ ਨਹੀਂ ਇੰਨਾ ਖਰਚਾ ਕਰੀਦਾ ਹੁੰਦਾ, ਆਪਣੇ ਘਰ ਵੱਲ ਵੀ ਵੇਖੀਦਾ ਵਾ, ਤੁਹਾਨੂੰ ਕੀ ਲੋੜ ਨੀ ਇਹਨਾਂ ਦੇ ਮੂੰਹ ਬੰਦ ਕਰਨ ਦੀ, ਇਹਨਾਂ ਦੇ ਮੂੰਹ ਤੇ ਆਪੇ ਵਾਹਿਗੁਰੂ ਨੇ ਬੰਦ ਕਰਦੇ ਨੇ, ਨਾਲੇ ਤੁਸੀਂ ਇਹਨਾਂ ਨੂੰ ਜਿੰਨਾ ਮਰਜ਼ੀ ਦੇ ਦਿਓ ਨਾ ਇਹਨਾਂ ਦੇ ਮੂੰਹ ਹੀ ਸਿੱਧੇ ਹੋ ਸਕਣੇ। ਉਦਾਂ ਨਾ ਨਾ ਜਦੋਂ ਅਗਮ ਨੇ ਚੈਨ ਪਾਈ ਨਾ ਇਹਨਾਂ ਦੇ ਮੂੰਹ ਵੇਖਣ ਵਾਲੇ ਹੀ ਹੋ ਗਏ ਸੀ, ਜਿੰਨੇ ਕੁ ਇਹਦੇ ਰਿਸ਼ਤੇਦਾਰ ਖਰਚਾ ਕਰਕੇ ਆਏ ਸੀ ਉਹਨਾਂ ਵੀ ਸਾਡਾ ਖਰਚਾ ਹੋਇਆ, ਪਰ ਇੰਨੇ 'ਚ ਤੇਰੀ ਟੌਰ ਬਣ ਗਈ, ਇਹਨਾਂ ਦੇ ਤਾਂ ਮੂੰਹ ਹੀ ਬੰਦ ਹੋ ਗਏ। ਉਦੋਂ ਇਹ ਤਾਂ ਗੱਲ ਭਾਬੀ ਜੀ ਤੁਹਾਡੀ ਸਹੀ ਆ, ਇਹਨਾਂ ਦੇ ਮੂੰਹ ਸੱਚੀ ਵੇਖਣ ਹੀ ਵਾਲੇ ਸੀ, ਇਹਨਾਂ ਨੂੰ ਤੇ ਲੱਗਾ ਨਹੀਂ ਕਿ ਇਹਦੇ ਭਰਾ ਭਰਜਾਈ ਨੇ ਇਹਨਾਂ ਕਰ ਕਿੱਦਾਂ ਲਿਆ, ਤੇ ਚਲੋ ਕੋਈ ਗੱਲ ਨਹੀਂ ਮੈਂ ਨਾ ਤੁਹਾਡੇ ਵਾਸਤੇ ਨਾ ਰੋਟੀ ਪਾ ਦਿੰਦੀ ਹਾਂ, ਕਿੰਨੀ ਵਧੀ ਪਈ ਆ। ਨਹੀਂ ਮੇਰਾ ਬਹੂ ਤੂੰ ਨਾ ਰੋਟੀ ਸਾਨੂੰ ਦੇਈਂ, ਕਿਉਂਕਿ ਮੈਂ ਤਾਂ ਬਣਾ ਕੇ ਆਈ ਹਾਂ, ਫਿਰ ਤੈਨੂੰ ਇਹੋ ਜਿਹੀ ਗੱਲ ਤੋਂ ਗੱਲਾਂ ਕਰਨਗੇ। ਕਿਤੇ ਨਹੀਂ ਭਾਬੀ ਜੀ ਗੱਲਾਂ ਕਰਦੇ, ਇਹਨਾਂ ਦਾ ਇਕੱਲਿਆਂ ਦਾ ਘਰ ਆ, ਮੇਰਾ ਵੀ ਬਰਾਬਰ ਦਾ ਹਿੱਸਾ ਵਾ ਵਿੱਚ। ਨਹੀਂ ਨਹੀਂ ਬਹੂ ਕੋਈ ਗੱਲ, ਮੈਂ ਰੋਟੀ ਬਣਾ ਕੇ ਆਈ ਹਾਂ, ਸਬਜ਼ੀ ਬਣਾਈ ਜਾ ਕੇ ਫੁਲਕੇ ਲਾ ਲੈਂਦੇ ਹਾਂ। ਚਲੋ ਫਿਰ ਵੇਖ ਲਓ ਤੁਹਾਡੀ ਮਰਜ਼ੀ, ਮੈਂ ਤਾਂ ਉੱਦਾਂ ਕਹਿ ਦਿੰਦੀ ਸਗੋਂ ਐਵੇਂ ਜਾ ਕੇ ਖਪਤੇ ਰਹੋਗੇ। ਨਹੀਂ ਇੱਦਾਂ ਬਹੁਤ ਚੰਗੇ ਨਹੀਂ ਲੱਗੀਦਾ। ਠੀਕ ਚਲੋ ਨਾ ਫਿਰ ਚੰਗਾ ਅਸੀਂ ਚੱਲਦੇ ਹਾਂ, ਕਿੰਨਾ ਹੀ ਟਾਈਮ ਹੋ ਗਿਆ ਵਾ। ਮੈਂ ਤਾਂ ਭਾਬੀ ਜੀ ਸੋਚਣਦੀ ਹਾਂ ਕਿ ਤੁਸੀਂ ਸ਼ਾਇਦ ਰਾਤ ਰਹੋਗੇ। ਨਹੀਂ ਰਾਤ ਰਿਹਾ ਤੈਨੂੰ ਪਤਾ ਹੋਊ ਪਿੱਛੇ ਸਰਦਾ ਨਹੀਂ ਆ, ਚਲੋ ਤੇਰੇ ਨੇ ਸਵੇਰੇ ਕੰਮ ਵੀ ਜਾਣਾ ਫਿਰ। ਚਲੋ ਵੇਖ ਲਓ ਫਿਰ ਤੁਹਾਡੀ ਮਰਜ਼ੀ, ਹੁਣ ਸਗੋਂ ਤੁਸੀਂ ਹੀ ਆਇਓ। ਹਾਂਜੀ ਕੋਈ ਨਹੀਂ ਆਵਾਂਗੇ। ਨਿਆਣਿਆਂ ਨੇ ਚੀਜ਼ਾਂ ਤੋੜ ਹੀ ਦੇਣੀਆਂ, ਮੇਰੇ ਪੁੱਤ ਨੇ ਕਿਤੇ ਹੱਥ ਨਹੀਂ ਲਾਇਆ, ਇੱਕ ਪਾਸੇ ਲੱਗ ਦੇਣੀਆਂ। ਖਬਰ ਕੀ ਕਰਨ ਡਈ ਨੇ ਮੰਮੀ? ਕਰਨਾ ਕੀ ਆ, ਆਹ ਚੀਜ਼ਾਂ ਸਾਂਭਣ ਡਈ ਹਾਂ, ਉਹ ਨਿਆਣਿਆਂ ਨੇ ਮੈਂ ਕਿਹਾ ਤੋੜ ਦੇਣੀਆਂ ਵਾ। ਤੇ ਰੱਖ ਲੈ ਤੇ ਨਾਲੇ ਕੋਲ ਵੇਖ ਲੈ, ਅਸੀਂ ਆਉਂਦੇ ਹਾਂ ਵੀ ਉਹਨਾਂ ਨੇ ਆਉਣਾ ਵਾ ਤੇ ਕੀ ਪਤਾ ਵਾ, ਤੇ ਵੇਖ ਲੈ ਸਾਰਿਆਂ ਨਾਲ ਚੰਗਾ ਕਰ ਗਏ ਨੀ, ਵੇਖਣ ਨੂੰ ਲੱਗਦੇ ਨੇ ਵੀ ਉਹ ਐਵੇਂ ਹੀ ਨੇ। ਮੰਮੀ ਨਾਭ ਦੇ ਪੇਕਿਆਂ ਵੱਲੋਂ ਕਹਿਣ ਡਏ ਹੋ? ਯਾ ਹੋਰ ਮੈਂ ਕਿਤੇ ਰੱਖਣ ਡਈ ਹਾਂ। ਮੰਮੀ ਹੈਗਾ ਇਹਨਾਂ ਕੋਲ ਸਭ ਕੁਝ, ਇਹ ਜਾਣ ਕੇ ਨੀ ਸੋ ਕਰਦੇ ਹੈਗੇ ਵੀ ਸਾਡੇ ਕੋਈ ਮੰਗ ਨਾ ਲਵੇ। ਨਾਲੇ ਕਮਲ ਵੇਖ ਲੈ ਸਾਰਿਆਂ ਦੀ ਇਹਨਾਂ ਨਾਲੋਂ ਜ਼ਿਆਦਾ ਟੌਰ ਹੈ, ਲੀੜਾ ਕੱਪੜਾ ਵੇਖ ਲੈ ਕਿੱਡਾ ਸੋਹਣਾ ਪਾ ਕੇ ਆਏ। ਮੈਂ ਉਦੋਂ ਨਾਭ ਨੂੰ ਕਿਹਾ ਸੀ ਵੀ ਲੀੜਾ ਕੱਪੜਾ ਚੱਜ ਦਾ ਪਾ ਕੇ ਆਉਣ। ਹੈ ਸਭ ਕੁਛ ਹੀ ਇਹਨਾਂ ਕੋਲ ਹੀ, ਜਾਣ ਕੇ ਕਰਦੇ ਨੇ। ਮੰਮੀ ਤੁਸੀਂ ਨਾ ਪਿੰਦਰ ਨੂੰ ਆਪਣੀ ਗੱਲਾਂ ਚ ਲਿਆਇਓ ਕਿ ਉਹ ਵੀ ਇਹਨਾਂ ਕੋਲ ਕੋਈ ਚੀਜ਼ਾਂ ਮੰਗਣ, ਹੈਗਾ ਇਹਨਾਂ ਕੋਲ ਸਾਰਾ ਕੁਝ ਜੇ। ਖਬਰ ਤੂੰ ਚੁੱਪ ਕਰ, ਅਜੇ ਕੋਈ 4 ਦਿਨ ਲੰਘ ਲੈਂਦੇ, ਮੈਂ ਠੰਡੇ ਸੁਭਾਅ ਨਾਲ ਪਿੰਦਰ ਦੇ ਕੋਲ ਬਹਾਂਗੀ ਤੇ ਉਹਨੂੰ ਨਾ ਵਿਹਾਰੀ ਗੱਲ ਕਰਾਂਗੇ ਵੀ ਪਿੰਦਰ ਹੈ ਸਭ ਕੁਛ ਹੀ, ਜਾਣ ਕੇ ਨੀ ਇਹ ਦਿੰਦੇ ਹੈਗੇ ਆਪਣੀ ਧੀ ਨੂੰ। ਤੇ ਹੋਰ ਮੰਮੀ ਬਥੇਰਾ ਕੁਝ ਦੇਣ ਜੋਗੇ ਹੈਗੇ ਨੇ, ਨਾਲੇ ਬੰਦਾ ਆਪੇ ਲੱਭ ਜਾਂਦਾ ਜਦੋਂ ਭੈਣ ਭਰਾਵਾਂ ਚ ਆਇਆ ਹੋਏ ਨਾ, ਉਹ ਦੂਰੋਂ ਬੰਦੇ ਦੀ ਪਛਾਣ ਆ ਜਾਂਦੀ ਵੀ ਇਹ ਪੱਲੇ ਵਾਲੇ ਨੇ। ਮੰਮੀ ਹੈਗਾ ਵਾ ਤੇ ਇੰਨਾ ਕੁਝ ਕਰਕੇ ਗਏ ਨੇ। ਜਲ ਜੇ ਪਿੰਦਰ ਨਾ ਮੰਨੇਗਾ ਕੋਈ ਚੀਜ਼ ਲੈਣ ਨੂੰ ਤੇ ਪਿੰਦਰ ਨੂੰ ਆਖਾਂਗੇ ਕਿ 2 ਲੱਖ ਰੁਪਇਆ ਉਹਨਾਂ ਕੋਲੋਂ ਮੰਗ ਲੈ, ਸਾਨੂੰ ਲੋੜ ਹੈ। ਜੇ ਮੰਮੀ ਹੁਣ ਪੈਸੇ ਦੇ ਵੀ ਦੇਣਗੇ ਨਾ ਤਾਂ ਅਸੀਂ ਕਿਹੜਾ ਇਹਨਾਂ ਨੂੰ ਵਾਪਸ ਕਰਨੇ ਆ।